ਅੱਜ ਮੈਂ ਤੇ ਲੜਦੇ ਹੀ ਵੇਖੇ ਬਾਈ, ਤੇ ਮੈਂ ਸੁਣਿਆ ਨੀ ਵੀ ਕਿੱਥੇ ਹੋਇਆ। ਲੁਧਿਆਣਾ ਵਿਖੇ ਟਕਸਾਲੀ ਅਕਾਲੀਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਸੇਵਾ ਸਿੰਘ ਸੇਖਵਾਂ ਤੋਂ ਇਲਾਵਾ ਰਣਜੀਤ ਸਿੰਘ ਬ੍ਰਹਮਪੁਰਾ, ਅਮਰਪਾਲ ਸਿੰਘ ਬੋਨੀ ਅਤੇ ਕਈ ਟਕਸਾਲੀ ਲੀਡਰ ਸ਼ਾਮਲ ਹੋਏ। ਇਸ ਦੌਰਾਨ ਜਸਪ੍ਰੀਤ ਸਿੰਘ ਹੈਪੀ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ ਅਤੇ ਪਾਰਟੀ ਨੇ ਬੀਰ ਦਵਿੰਦਰ ਨੂੰ ਸ੍ਰੀ ਆਨੰਦਪੁਰ ਸਾਹਿਬ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ। ਰਣਜੀਤ ਸਿੰਘ ਬ੍ਰਹਮਪੁਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਵੀਰ ਦਵਿੰਦਰ ਸ੍ਰੀ ਆਨੰਦਪੁਰ ਸਾਹਿਬ ਤੋਂ ਪਾਰਟੀ ਅਤੇ ਗੱਠਜੋੜ ਦੇ ਉਮੀਦਵਾਰ ਹੋਣਗੇ। ਨਾਲ ਉਹਨਾਂ ਕਿਹਾ ਕਿ ਜਸਪ੍ਰੀਤ ਸਿੰਘ ਹੈਪੀ ਨੂੰ ਮਾਲਵਾ ਦਾ ਯੂਥ ਟਕਸਾਲੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ। ਅੱਜ ਤੇ ਹੀ ਪ੍ਰੋਗਰਾਮ ਸੀਗਾ ਕਿ ਅੱਜ ਇਹ ਨੌਜਵਾਨ ਨੂੰ ਇੱਥੇ ਜਸਪ੍ਰੀਤ ਸਿੰਘ ਹੋਬੀ ਜਿਹੜੇ ਨੇ ਇਹਨਾਂ ਦਾ ਸਾਰਾ ਕੱਟ ਸੀਗਾ, ਇਹ ਅੱਜ ਸ਼ਮੂਲੀਅਤ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ। ਇਹਨਾਂ ਨੂੰ ਅਸੀਂ ਮਾਲਵਾ ਜੋਨ ਦਾ ਅੱਜ ਇਹਨਾਂ ਨੂੰ ਇੰਚਾਰਜ ਬਣਾਇਆ ਔਰ ਪੱਛਮੀ ਜਿਹੜਾ ਹਲਕਾ ਵਾ ਉਹਦਾ ਇੰਚਾਰਜ ਬਣਾਇਆ ਅਤੇ ਇਹਨਾਂ ਸਾਰਿਆਂ ਦੀ ਡਿਊਟੀ ਲਾਈ। ਇਹਨਾਂ ਸਾਰਿਆਂ ਨੂੰ ਇਹੋ ਬੇਨਤੀ ਕੀਤੀ ਆ ਕਿ ਸਭ ਨੌਜਵਾਨ ਇਕੱਠੇ ਹੋ ਕੇ ਆਪਣੀ ਸ਼ਕਤੀ ਸ਼੍ਰੋਮਣੀ ਅਕਾਲੀ ਦਲ ਦੀ ਬਣਾਓ ਔਰ ਮਜ਼ਬੂਤ ਜਥੇਬੰਦੀ ਬਣਾਓ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਮਜ਼ਬੂਤ। ਵੀਰ ਦਵਿੰਦਰ ਜੀ, ਤੁਸੀਂ ਕੈਂਡੀਡੇਟ ਬਣਾਇਆ ਆਨੰਦਪੁਰ ਸਾਹਿਬ ਤੋਂ, ਇਹ ਹੁਣ ਜਿਹੜੇ ਮਹਾਗਠਜੋੜ ਆ ਉਹਦੇ ਉਹਨਾਂ ਦੇ ਕੈਂਡੀਡੇਟ ਆ ਜਾਂ ਸਿਰਫ ਤੁਹਾਡੇ ਪਾਰਟਿਕੂਲਰ ਤੁਹਾਡੇ? ਸਾਡੀ ਪਾਰਟੀ ਦੇ ਕੈਂਡੀਡੇਟ ਉੱਥੋਂ ਚੋਣ ਲੜਨਗੇ ਜੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ। ਇਸ ਮੌਕੇ SITT ਵੱਲੋਂ ਉਮਰਾ ਨੰਗਲ ਨੂੰ ਗ੍ਰਿਫਤਾਰ ਕਰਨ ਨੂੰ ਲੈ ਕੇ ਵੀ ਬ੍ਰਹਮਪੁਰਾ ਨੇ ਆਪਣੀ ਪ੍ਰਤੀਕਿਰਿਆ ਦਿੱਤੀ। ਅੱਜ ਪੁਲਿਸ ਦੇ ਵੱਡੇ ਅਫਸਰ ਨੂੰ ਫੜ ਲਿਆ ਜੀ, ਉਮਰਾ ਨੰਗਲ ਨੂੰ ਅਰੈਸਟ ਕਰ ਲਿਆ ਜੀ। ਵੇਖੋ ਜੀ, ਅਸੀਂ ਤੇ ਕਹਿੰਦੇ ਹਾਂ ਸੈਣੀ ਨੂੰ ਵੀ ਕਰਨਾ, ਅਸੀਂ ਤੇ ਕਹਿੰਦੇ ਹਾਂ ਜਿਨ੍ਹਾਂ ਨੇ ਹੁਕਮ ਦਿੱਤੇ ਗੋਲੀ ਚਲਾਉਣ ਦੇ, ਆਖਿਰ ਕਿਸੇ ਨੇ ਦਿੱਤੇ ਆ ਸਰਕਾਰ ਦੇ ਵਿੱਚ, ਜਿਨ੍ਹਾਂ ਨੇ ਹੁਕਮ ਦਿੱਤੇ ਉਹਨਾਂ ਨੂੰ ਵੀ ਫੜਨਾ ਚਾਹੀਦਾ ਮਗਰ ਮੱਛਾਂ ਨੂੰ। ਇਸ ਦੇ ਨਾਲ ਹੀ ਬ੍ਰਹਮਪੁਰਾ ਨੇ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਤੇ ਵੀ ਆਪਣੀ ਤਿੱਖੀ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਵਿਧਾਨ ਸਭਾ 'ਚ ਬਜਟ ਘੱਟ, ਲੜਾਈ ਜ਼ਿਆਦਾ ਵੇਖਣ ਨੂੰ ਮਿਲੀ। ਅੱਜ ਮੈਂ ਤਾਂ ਲੜਦੇ ਹੀ ਵੇਖੇ ਬਜਟ, ਤੇ ਮੈਂ ਸੁਣਿਆ ਹੀ ਨਹੀਂ ਵੀ ਕਿੱਥੇ ਹੋਇਆ ਕਿੱਥੇ। ਮੈਂ ਤੇ ਉਹਨਾਂ ਦਾ ਆਪੋ ਵੀ ਮੈਨੂੰ ਦੇਖ ਪਿੰਡ ਪੁੱਛੇ ਇੱਕ ਦੂਜੇ ਦੇ ਨਾਲ ਮਾਰ ਦੇਣਾ, ਇੱਥੋਂ ਇੰਨੀ ਇੰਨੀ ਦੂਰ ਤੋਂ ਜ਼ਿਆਦਾ। ਹਾਂਜੀ, ਅੱਜ ਤੁਸੀਂ ਵੇਖਿਆ ਸਭ ਕੁਛ ਔਰ ਕਿੱਡੀ ਮਾੜੀ ਗੱਲ ਆ, ਅਸੈਂਬਲੀ ਜਿਹੜੀ ਆ ਐਸਾ ਤਮਾਸ਼ਾ ਬਣਾ ਤਾ ਇਹਨਾਂ ਲੋਕਾਂ ਨੇ। ਬਿਊਰੋ ਰਿਪੋਰਟ, ਲੁਧਿਆਣਾ ਵਿਊ।